ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ, ਵੀਰਾਂ ਭੈਣਾਂ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਕਿ ਜੇਕਰ ਆਪ ਜੀ ਆਪਣੀ ਕਮਾਈ ਦੇ ਵਿੱਚੋਂ 1 ਰੁਪਈਆ ਵੀ ਕੱਢ ਸਕੋ ਤਾਂ ਬਹੁਤ ਧੰਨਵਾਦ ਹੋਏਗਾ ਤੁਹਾਡਾ। ਅੱਜ ਸਾਡੇ ਪੰਜਾਬੀ ਵੀਰਾਂ ਨੂੰ ਫਲੱਡ ਪੀੜਿਤ ਨੇ, ਜਿਹੜੇ ਜਿਨ੍ਹਾਂ ਦੇ ਘਰ ਪਾਣੀ 'ਚ ਡੁੱਬੇ ਹੋਏ ਨੇ, ਜਿਨ੍ਹਾਂ ਕੋਲ ਰੋਟੀ ਨਹੀਂ ਹੈਗੀ ਖਾਣ ਨੂੰ, ਉਹਨਾਂ ਨੂੰ ਸਾਡੀ ਬਹੁਤ ਜ਼ਿਆਦਾ ਲੋੜ ਹੈ। ਅਤੇ ਸਾਰੇ ਵੀਰ ਭੈਣ ਭਰਾ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦੇ ਆ ਉਹ ਜ਼ਰੂਰ ਆਪਣੇ ਖਜ਼ਾਨੇ ਦੇ ਵਿੱਚੋਂ ਤੁਸੀਂ 1 ਰੁਪਈਆ ਕੱਢੋ, ਤੁਸੀਂ ਦਸਵੰਧ ਕੱਢੋ, ਜੋ ਵੀ ਤੁਸੀਂ ਆਪਣੇ ਮਾਨਵਤਾ ਦੇ ਨਾਂ 'ਤੇ, ਸਾਡੇ ਪੰਜਾਬੀ ਵੀਰਾਂ ਦੇ ਨਾਂ 'ਤੇ ਪੈਸੇ ਕੱਢ ਸਕਦੇ ਹੋ, ਤਾਂ ਜੋ ਲੋਕਾਂ ਨੂੰ ਫਿਰ ਦੁਬਾਰਾ ਜ਼ਿੰਦਗੀ ਸ਼ੁਰੂ ਹੋ ਪਾਵੇ ਸਾਡੇ ਵੀਰਾਂ ਦੀ। ਅਤੇ ਮੈਂ ਇੱਕ ਨੰਬਰ ਨੀਚੇ ਦੇ ਰਿਹਾ, ਇਹ ਨੰਬਰ ਅਕਾਲ ਚੈਨਲ ਵਾਲਿਆਂ ਦਾ ਵਾ, ਜਿਨ੍ਹਾਂ ਨਾਲ ਮਿਲ ਕੇ ਤੁਸੀਂ ਮੌਕੇ 'ਤੇ ਜਾ ਕੇ ਆਪ ਵੀ ਸੇਵਾ ਕਰ ਸਕਦੇ ਹੋ। ਜੋ ਵੀ ਤੁਹਾਡੇ ਕੋਲ ਸਰਦਾ ਪੁੱਜਦਾ ਵਾ, ਜ਼ਰੂਰ ਮਦਦ ਕਰੀਏ ਅਸੀਂ ਆਪਣੇ ਪੰਜਾਬੀ ਵੀਰਾਂ ਦੀ। ਧੰਨਵਾਦ ਸਾਰੇ ਦੋਸਤਾਂ ਦਾ ਜੀ।